लेखक का नाम हरपाल सिंह पन्नू, बेबे वार्तक लेख हरपाल सिंह पन्नू का लिखा हुआ। सेकंड क्वेश्चन इज, सेकंड क्वेश्चन, बेबे पानी भरन लई किथे जांदी? खूह ते। पानी भर किथे जांदी बेबे? खूह ते। नेक्स्ट क्वेश्चन इज, जो बेबे घर हुंदी ते घर किस तरह का लगता? ये अपना रीड कर चुके हैं। यस, जो बेबे घर हुंदी ते घर किस तरह का लगता? त्योहारा वर्गा, दिन त्योहार वर्गा। दिन भी नाम वर्ड आया सी बेटे, दिन त्योहार वर्गा। जो लेखक दी बेबे घर हुंदी ते घर किस तरह का लगता? दिन त्योहार वर्गा। त्योहार दे स्पेलिंग देख लो। आ बच्चे, जेड़े तुहाडे टेस्ट हुए सी लास्ट वीक, कुछ एक बच्चों के टेस्ट एक्सपेक्टेशन के अकॉर्डिंग नहीं है, पत्र गलत लिखा। लीजा तुहाडा भी पत्र है जेड़ा गलत लिखा हुआ, अच्छी तरह देख लियो कि किवें करना है। मैं दोबारा करवाऊंगी तुहानू, ते मैं लास्ट ते तुहानू डिस्ट्रीब्यूट करनी है पेपर। नेक्स्ट क्वेश्चन इज, लेखक दा परिवार किहो जिहा सी? गरीब अमीर किहो जिहा सी परिवार? लेखक दा परिवार किहो जिहा सी? गरीब। वेरी गुड, गरीब। लेखक दा परिवार किहो जिहा सी? गरीब। लेखक दा बचपन किहो जिहा सी? लेखक दा बचपन किहो जिहा सी? हां जी बेटे, बचपन किहो जिहा सी? बोलो बच्चे। इन्ना तो आप लैसन रीड कर चुके हैं बेटे, टू पेजेस रीड कर ले हुए हैं। लेखक दा बचपन मौज मस्ती वाला सी। लेखक दा बचपन किहो जिहा सी? मौज मस्ती वाला, जो सब दा ही हुंदा, जिवें तुसी बच्चे हो, ਜਿਵੇਂ ਤੁਸੀਂ ਬੱਚੇ ਹੋ, ਤੁਹਾਡਾ ਬਚਪਨ ਵੀ ਏਦਾਂ ਦਾ ਹੀ ਨਿਕਲਿਆ। ਸਭ ਬੱਚਿਆਂ ਦਾ ਬਚਪਨ ਮੌਜ ਮਸਤੀ ਵਾਲਾ ਹੀ ਹੁੰਦਾ, ਕੋਈ ਫਿਕਰ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਹੁੰਦੀ। ਠੀਕ ਹੈ, ਇਹ ਤਾਂ ਜਨਰਲ ਕੁਐਸਚਨ ਵੀ ਹੈ, ਸਭ ਦਾ ਹੀ ਮੌਜ ਮਸਤੀ ਵਾਲਾ ਹੁੰਦਾ, ਬੱਚਿਆਂ ਨੂੰ ਕੋਈ ਫਿਕਰ ਚਿੰਤਾ ਨਹੀਂ ਹੁੰਦੀ। ਹਾਂ, ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਆ ਤਾਂ ਉਹਨਾਂ ਨੂੰ ਪੜ੍ਹਾਈ ਦੀ ਚਿੰਤਾ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ। ਠੀਕ ਹੈ, ਨੈਕਸਟ ਕੁਐਸਚਨ ਇਜ਼, जदों लेखक पटियारे जान लगदा तां बेबे ते की असर हुंदा? ये आपां रीड कर चुके हां बच्चे दियां। जदों लेखक पटियाले जान लगदा तां लेखक दी मां ते जां बेबे ते की असर हुंदा? बेबे रोण लग पैंदी, उसदियां अखां विच अथरू आ जांदे। बुक च की वर्ड आया लेसन? छलक पैंदियां उसी अखां, छलक पैनियां मुहावरा है। अखां छलक पैनियां, वो मुहावरा भी नोट कर लो। अखां छलक पैनियां, अखां विच अथरू आ जाने। जदों लेखक पटियाले जान लगदा, जदों लेखक पटियाले जान लगदा तां बेबे ते की असर हुंदा? बच्चे, डे आफ्टर टुमारो तुहाडा फिर पंजाबी दा टेस्ट है। जिन्ने वन मार्क क्वेश्चन कर रहे हो ना, यही टेस्ट है। जिन्ने तुसी अज क्वेश्चन कर लो वन मार्क। नेक्स्ट क्वेश्चन, बेबे रोन लग पैंदी, बेबे रो पैंदी, बेबे दियां अखां विच अथरू आ जांदे। लेखक दी मामी दा की नाम सी? लेखक दी मामी दा की नाम सी? ख्याल को। लेखक दी मामी दा की नाम सी? गुरदयाल को। लेखक दे मामे क्यों जैसान? चंगे जिमीदार वाहीकार।
चंगे वाहीकार जमींदार जमीना वाले लेखक ने मामे क्यों जैसान चंगे वाहीकार सन लेखक ने मामे चंगे वाहीकार सन उन्होंने कुल किन्ने एकड़ जमीन थी बेटे किन्ने एकड़ जमीन 50 एकड़ 50 एकड़ भी 10 मुरब्बे 5 मुरब्बे का 25 एकड़ होता है मुरब्बे भी तो मही है मेंट है लेखक दे मामियां दी कितनी जमीन सी 50 एकड़ कितनी जमीन दे लेखक दे मामे मालक सन बेटे जगनूर की आंसर होएगा लेखक दे मामे कितनी एकड़ जमीन दे मालक सन 50 एकड़ ओ क्यों जे सन चंगे वाहीकार दशहरे तो पहला ਇੱਥੋਂ ਤੱਕ ਆਪਾਂ ਰੀਡ ਕਰ ਚੁੱਕੇ ਹੋਏ ਆ ਦੁਸਹਿਰੇ ਤੋਂ ਪਹਿਲਾਂ ਘਰ ਨੂੰ ਕੀ ਕੀਤਾ ਜਾਂਦਾ ਸੀ ਲਿੱਪਾ ਪੋਚੀ ਦਾ ਕੰਮ ਲਿੱਪਾ ਪੋਚੀ ਲਿੱਪਾ ਪੋਚੀ ਮੀਨਸ ਲੇਪ ਕਰਨਾ ਸਾਫ ਸਫਾਈ ਕਰਨੀ ਇੱਕ ਹੁੰਦਾ ਸਫੈਦੀ ਕਰਾਉਣੀ ਲਿਸਨ ਇੱਕ ਹੁੰਦਾ ਸਫੈਦੀ ਕਰਾਉਣੀ ਪੁਰਾਣੇ ਘਰਾਂ ਤੋਂ ਕੱਚੇ ਘਰਾਂ ਨੂੰ ਤਾਂ ਫਿਰ ਲਿੱਪਾ ਪੋਚੀ ਹੁੰਦੀ ਹੈ ਮਿੱਟੀ ਦਾ ਲੇਪ ਜਿਹੜੇ ਕੱਚੇ ਕੋਠੇ ਹੁੰਦੇ ਨੇ ਕੱਚੀਆਂ ਛੱਤਾਂ ਹੁੰਦੀਆਂ ਨੇ ਉਹਨਾਂ ਨੂੰ ਮਿੱਟੀ ਤੇ ਤੂੜੀ ਮਿਲਾ ਕੇ ਲੇਪ ਕੀਤਾ ਜਾਂਦਾ ਕਿਉਂਕਿ ਘਰ ਕੀ ਸੀ ਬਟੇ ਕੱਚਾ ਘਰ ਸੀ ਲੇਖਕ ਦਾ ਘਰ ਕੀ ਸੀ ਬਟੇ ਕੱਚਾ ਉਹਨੂੰ ਕੀ ਕੀਤਾ ਜਾਂਦਾ ਸੀ ਦੁਸਹਿਰੇ ਤੋਂ ਪਹਿਲਾਂ ਲਿੱਪਾ ਪੋਚੀ ਦਾ ਕੰਮ ਲਿੱਪਾ ਪੋਚੀ ਦਾ ਕੰਮ ਕੀਤਾ ਜਾਂਦਾ ਸੀ ਇੱਥੇ ਸਫੈਦੀ ਨਹੀਂ ਲਿਖਣਾ ਦੁਸਹਿਰੇ ਤੋਂ ਪਹਿਲਾਂ ਦੁਸਹਿਰੇ ਤੋਂ ਪਹਿਲਾਂ ਲੇਖਕ ਨੇ लेख दे घर नु की कीता जांदा सी लिप्पा पोची दा काम लेखक दे कच्चे घर दी की कीती जांदी सी बेटे लेखक दा घर क्यों जा सी कच्चा घर इक क्वेश्चन जी दो क्वेश्चन आ दुसहरे तो पहला लेखक दे कच्चे घर दी लिप्पा पोची कीती जांदी सी ਉਂਝੇ ਤੁਸੀਂ ਕਲਾਸ ਚ ਅਟੈਂਟਿਵ ਹੋ ਕੇ ਆਨਸਰ ਸੁਣਦੇ ਨਾ ਫਿਰ ਤੁਸੀਂ ਟੈਸਟ ਗਲਤ ਨਹੀਂ ਕਰ ਸਕਦੇ ਤੁਸੀਂ ਨਵੀਂ ਪੁਰਾਣੀ ਤਹਿਜ਼ੀਬ ਚੈਪਟਰ ਅਜੇ ਤੱਕ ਪ੍ਰਿਪੇਅਰ ਨਹੀਂ ਕਰ ਪਾਏ ਨੈਕਸਟ ਕੁਐਸਚਨ ਬੇਟੇ ਲੇਖਕ ਬਚਪਨ ਦੀ ਜਿਹੜੀ ਯਾਦ ਦਾ ਜ਼ਿਕਰ ਕਰਦਾ ਹੈ लेखक बचपन के समय का जो जिक्र करता है तो उसकी उम्र कितनी सी 5-6 साल लेखक केड़े समय के बचपन की गल याद करता है नू इस फॉर्म च भी आ सकता क्वेश्चन जो किन्ने उम्र का सी बटे 5-6 साल लेखक जिस समय का बचपन याद करता है उस समय उसकी उम्र कितनी सी 5-6 साल नेक्स्ट लेखक दी मामी दा रंग क्यों जिहा सी धुप वर्गा मीन्स गोरा रंग धुप वर्गा दा मीनिंग जे क्वेश्चन आ जाए धुप वर्गा रंग तो की भाव है गोरा रंग लेखक दी मामी दा रंग गोरे रंग दी सी ओहनू किहदे नाल कंपेयर कीता धुप मां धुप नाल इहदा मतलब धुप की है ਕਿਹੜਾ ਅਲੰਕਾਰ ਵਰਤਿਆ ਹੈ ਉਪਮਾ ਅਲੰਕਾਰ ਕਿਹੜਾ ਅਲੰਕਾਰ ਚੈਪਟਰ ਦੇ ਵਿੱਚ ਬੇਬੇ ਨੇ ਕਿਹੜੇ ਅਲੰਕਾਰ ਵਰਤਿਆ ਨੇ ਅੱਗੇ ਜਾ ਕੇ ਪੜ੍ਹਨਾ ਕੁਐਸਚਨ ਅੱਗੇ ਜਾ ਕੇ ਆਪਾਂ ਲੈਸਨ ਚ ਪੜਾਂਗੇ ਕਿਹੜੇ ਅਲੰਕਾਰ ਵਰਤੇ ਨੇ ਉਪਮਾ ਅਲੰਕਾਰ ਨੈਕਸਟ ਬਟੇ ਉਹ ਨਾਲ ਨਾਲ ਰੀਡਿੰਗ ਕਰਕੇ ਪਹਿਲੇ ਇੱਕ ਦੋ ਕੁਐਸਚਨ ਹੋਰ ਕਰ ਲਓ ਜਦੋਂ ਪੈਸੇ ਦੀ ਤੰਗੀ ਕਾਰਨ ਲੇਖਕ ਦੇ ਪਰਿਵਾਰ ਦੀ ਮਦਦ ਕੌਣ ਕਰਦਾ ਇਹ ਆਪਾਂ ਰੀਡਿੰਗ ਕਰ ਚੁੱਕੇ ਹਾਂ ਨਾਨਕਾ ਪਰਿਵਾਰ ਪੈਸੇ ਦੀ ਤੰਗੀ ਹੋਣ ਤੇ
करेगा बेटे? पैसे दी तंगी होते, पैसे दी तंगी होते लेखक ने परिवार की मदद कौन करता? कौन करता बेटे? नानका परिवार, नानका परिवार। दादका परिवार होता है चाचे ताए, नानका परिवार होता है मामे मासियां। दादके परिवार में भूआ भी आती है, ठीक है, नानके च मासियां आती है, क्योंकि वो मदर का रिलेशन है। नानका परिवार मदर का रिलेशन, दादका परिवार फादर का रिलेशन, पिता का रिलेशन, ठीक है। नेक्स्ट, बेबे लेखक होरां बारे किवें रहिंदी सी, किवें लेखक होरां दे बारे हमेशा की रहिंदी सी? फिक्रमंद, फिक्रमंद, चिंतित। बेबे लेखक दे बारे हमेशा की सोचदी सी? ओहदे बारे फिक्रमंद रहिंदी सी। बेबे दे हुंदिआं लेखक की करदा सी? यस, बेबे दे हुंदिआं लेखक की करदा सी? लेखक पढ़दा, डंगर चारदा, ये अपन रीडिंग कर चुके हैं। लेखक बेबे दे हुंदिआं की करदा सी? पढ़दा, डंगर चारदा, खेती करदा, ते मोल मसी और कितने करदा सी? नहर में छाला मारदा। पहला रेत विच लेटदा सी, फिर रेत विच लेटन तो बाद कितने जांदा सी? नहर में छाला मार, नहर में छाला मारदा। नेक्स्ट बेटे, नेक्स्ट रीडिंग करिए बेटे। अपन रीडिंग उत्थों तक कीती सी जदों नानके परिवार जांदे सी तां मामी दा नाम गुड़ियाल कौर सी, ते जिहड़ी मामी सी ध्यान नाल सुनो रीडिंग। लेखक दे घर दा, लेखक दा घर कच्चा सी। दुसहरे तो पहला कच्चे घर दी लिपा पोची दा काम शुरू हो जांदा। असी सारे रल के करदे, लिपा पोची दा काम कौन करदा सी? लेखक दे सारे घर दे जी रल के करदे सन। नोट कर लो, लेखक दे घर दे सारे जी की रल के करदे सन? लिपा पोची दा काम। लिपा पोची दा काम। नेक्स्ट, कंधा उपर पांडू दा परोला फिरदा। पांडू की हुंदा बेटे? पांडू मिट्टी, मिट्टी दी इक किस्म है। कंधा उते पांडू दा परोला फिरदा। पांडू मीन्स मिट्टी दा कोचा, क्योंकि कंधा कच्चियां ने ना, कच्ची चनाई होएगी तो मिट्टी का लेप किया जाता। कंधा उत्ते केड़ा पोचा फेरिया जाता? पांडू का परोला फेरिया जाता। परोला मीन्स पोचा, पांडू मीनिंग लिख लो बेटे, पांडू। लैसन बेटे देखो, लैसन से और ध्यान केंद्रित करो, लैसन से कंसंट्रेट करो बच्चे, चंगे वाही कर, सॉरी चंगे वाही कर। नेक्स्ट बेटे, फर्श नु कादे नाल लिपिया जांदा? गारे नाल। फर्श नु कादे नाल लिपिया जांदा? गारे नाल। नेक्स्ट, कोई गारे विच पानी पा रिया हुंदा, दूजा कही नाल गोहा अते तूड़ी गारे विच ला रिया हुंदा। हुण इह इहदा भाव की है बेटे? जिहड़ी मिट्टी है ना, मिट्टी पानी ते तूड़ी मिला के गारा बनाया जांदा है। घर नु लेप कर ली, तुसीं देखो पुराने कच्चे घर, हवेली विच जाओ, लिसन, हवेली दीआं कई छत्तां जिहड़ियां ने मिट्टी दीआं दिखाई गईआं, टिपिकल पंजाबी कल्चर दिखाउण लई। ओहनूं कादा लेप कीता जांदा बेटे? गारे दा। गारे विच पानी मिलाया जांदा है,
ਤੇ ਤੂੜੀ ਮਲਾਈ ਜਾਂਦੀ ਵੈਸੇ ਤੂੜੀ ਕੀ ਹੁੰਦੀ ਹੈ ਸਮਝ ਬੇਟੇ ਤੂੜੀ ਹੁੰਦੀ ਕੀ ਹੈ ਮੱਝਾਂ ਗਾਵਾਂ ਦਾ ਚਾਰਾ ਹੁੰਦਾ ਤੂੜੀ ਵਿੱਚ ਪੱਠੇ ਖਲ ਵੜੇਵੇ ਮਿਲਾ ਕੇ ਖੁਰਲੀ ਵਿੱਚ ਪਾਏ ਜਾਂਦੇ ਹੈ ਨੈਕਸਟ ਖੁਰਲੀਆਂ ਤੱਕ ਸਭ ਕੁਝ ਲਿਪਿਆ ਜਾਂਦਾ ਹੁਣ ਖੁਰਲੀ ਕੀ ਹੁੰਦੀ ਹੈ ਖੁਰਲੀਆਂ ਤੱਕ ਸਭ ਕੁਝ ਲਿਪਿਆ ਜਾਂਦਾ ਖੁਰਲੀ ਤੋਂ ਕੀ ਭਾਵ ਹੈ ਖੁਰਲੀ ਤੋਂ ਭਾਵ ਜਿੱਥੇ ਪਸ਼ੂਆਂ ਦਾ ਚਾਰਾ ਮਿਲਾਇਆ ਜਾਂਦਾ ਹੈ ਬੱਚੇ ਲੈਸਨ ਤੇ ਫੋਕਸ ਕਰੋ ਖੁਰਲੀਆਂ ਤੱਕ ਲਿਪਿਆ ਜਾਂਦਾ ਖੁਰਲੀ ਤੋਂ ਭਾਵ ਜਿੱਥੇ ਪਸ਼ੂਆਂ ਦਾ ਚਾਰਾ ਲਾਇਆ ਜਾਂਦਾ ਹੈ ਤੇ ਪਸ਼ੂ ਚਰਦੇ ਨੇ ਸਾਰਾ ਦਿਨ ਉਹਨਾਂ ਨੂੰ ਕਿੱਲੇ ਨਾਲ ਬੰਨਿਆ ਜਾਂਦਾ ਹੈ ਉਹਨੂੰ ਖੁਰਲੀ ਕਹਿੰਦੇ ਹੈ ਤੇ ਛੱਤਾਂ ਨੂੰ ਵੀ ਲੇਪ ਕੀਤਾ ਜਾਂਦਾ ਪਸ਼ੂਆਂ ਦੇ ਸਿੰਘਾਂ ਨੂੰ ਤੇਲ ਲਾ ਦਿੰਦੇ ਸਿੰਘ ਜਿਹੜੇ ਸੀ ਚਮਕਦੇ ਸਨ ਫਿਰ ਉਹਨਾਂ ਦੇ ਸਿੰਘ ਵੀ ਜਿਹੜੇ ਤਿੱਖੇ ਤਿੱਖੇ ਸਿੰਘ ਨੇ ਪਸ਼ੂਆਂ ਦੇ ਉਹਨਾਂ ਨੂੰ ਤੇਲ ਲਾਇਆ ਜਾਂਦਾ ਚਾਰੇ ਪਾਸੇ ਸੁਗੰਧੀਆਂ ਹੀ ਸੁਗੰਧੀਆਂ ਹੋ ਜਾਂਦੀਆਂ ਕੰਧਾਂ ਉੱਪਰ ਟੰਗਣ ਲਈ ਬਾਪੂ ਦੀਆਂ ਤਸਵੀਰਾਂ ਲਾਉਂਦੇ ਕਣਕਾਂ ਪੱਕਣ ਲੱਗਦੀਆਂ ਅਗਲਾ ਪੈਰਾ ਕਣਕਾਂ ਪੱਕਣ ਲੱਗਦੀਆਂ ਬੱਦਲ ਚੜ ਆਉਂਦੇ ਵਿਸਾਖ ਦੇ ਮਹੀਨੇ ਤੇਜ਼ ਧਾਰ ਬਾਰਿਸ਼ਾਂ ਹੁੰਦੀਆਂ ਅੰਡਰਲਾਈਨ ਕਰੋ ਕਿਹੜੇ ਮਹੀਨੇ ਤੇਜ਼ ਧਾਰ ਬਾਰਿਸ਼ਾਂ ਹੁੰਦੀਆਂ ਵਿਸਾਖ ਦੇ ਮਹੀਨੇ ਜਦੋਂ ਕਣਕਾਂ ਪੱਕਣ ਲੱਗਦੀਆਂ ਤੇ ਅਸੀਂ ਆਖਦੇ ਕਿ ਕਿਹੜੇ ਮੌਸਮ ਦਾ ਮੀਂਹ ਆ ਪਿਆ ਮੀਂਹ ਤੋਂ ਕਿਹੜਾ ਮੌਸਮ ਲੱਗਦਾ ਸਾਵਣ ਦਾ ਮਹੀਨਾ ਲੱਗਦਾ ਵਿਸਾਖ ਦਾ ਮਹੀਨਾ ਦੱਸਿਆ ਕਰਦਾ ਕਿ ਮੇਰੇ ਵਿੱਚ ਤੇ ਸੌਣ ਵਿੱਚ ਕੋਈ ਫਰਕ ਨਹੀਂ ਬੱਚੇ ਨੋਟ ਕਰੋ ਕਿਹੜਾ ਮਹੀਨਾ ਦੱਸਦਾ ਕਿ ਮੇਰੇ ਵਿਸਾਖ ਤੇ ਸੌਣ ਦੇ ਮਹੀਨੇ ਚ ਕੋਈ ਫਰਕ ਨਹੀਂ ਵਿਸਾਖ ਦਾ ਮਹੀਨਾ ਦੱਸਦਾ ਜਦੋਂ ਵਿਸਾਖ ਦੇ ਮਹੀਨੇ ਬੱਚੇ ਨੋਟ ਕਰੋ ਵਿਸਾਖ ਦੇ ਮਹੀਨੇ ਜਦੋਂ ਤੇਜ਼ ਧਾਰ ਬਾਰਿਸ਼ਾਂ ਆਉਂਦੀਆਂ ਤਾਂ ਕਿਹੜਾ ਮਹੀਨਾ ਲੱਗਦਾ ਉਹ ਸੌਣ ਦਾ ਮਹੀਨਾ ਕਿਉਂਕਿ ਬਾਰਿਸ਼ਾਂ ਦਾ ਮਹੀਨਾ ਕਿਹੜਾ ਹੁੰਦਾ ਹੈ ਬਾਰਿਸ਼ਾਂ ਦਾ ਮਹੀਨਾ ਕਿਹੜਾ ਹੁੰਦਾ ਹੈ ਵੈਸੇ ਸੌਣ ਦਾ ਮਹੀਨਾ ਪਰ ਜਦੋਂ ਵਿਸਾਖ ਦੇ ਮਹੀਨੇ ਕਣਕਾਂ ਪੱਕਦੀਆਂ ਬੱਦਲ ਦੀਆਂ ਘਟਾਵਾਂ ਚੜ ਆਉਂਦੀਆਂ ਤੁਸੀਂ ਦੇਖਦੇ ਹੋਗੇ ਕਿ ਜਦੋਂ ਕਣਕਾਂ ਪੱਕੀਆਂ ਤਿਆਰ ਪਰ ਤਿਆਰ ਨੇ ਮੰਡੀ ਵਿੱਚ ਜਾਣ ਵਾਲੀਆਂ ਨੇ ਕਿ ਬਾਰਿਸ਼ਾਂ ਪੈ ਜਾਣ ਕਿਸਾਨ ਵਿਚਾਰੇ ਕੀ ਕਰਨਾ ਚਾਹੁੰਦੇ ਆ ਕਿ ਸਾਡੀ ਤਬਾਹੀ ਹੋ ਜਾਣੀ ਹੈ ਉਹ ਬੇਟੇ ਜਦੋਂ ਕਣਕ ਨੂੰ ਚਾਹੀਦਾ ਪਾਣੀ ਵਿਸਾਖ ਦੇ ਮਹੀਨੇ ਤੱਕ ਵਢਾਈ ਦਾ ਕੰਮ ਸ਼ੁਰੂ ਹੁੰਦਾ ਹੈ ਉਹ ਤਾਂ ਖਰਾਬ ਹੋ ਜਾਣੀ ਹੈ ਦਾਣੇ ਜਿਹੜੇ ਸਿੱਟੇ ਵਿੱਚ ਆ ਉਹਨਾਂ ਤੇ ਗੜੇ ਮਾਰ ਵਰਖਾ ਹੀ ਉਹ ਤਾਂ ਬਹਿ ਜਾਣੀ ਹੈ ਨਾ ਅੰਦਰ ਗਲ ਜਾਣੇ ਉਹ ਮੰਡੀ ਚ ਜਾਣ ਜੋਗੇ ਵੀ ਨਹੀਂ ਰਹਿਣੇ ਫਿਰ ਜਦੋਂ ਕਿਸਾਨ ਵਿਚਾਰੇ ਫਿਕਰਮੰਦ ਹੋ ਜਾਂਦੇ ਆ ਪਰਮਾਤਮਾ ਦੀ ਅਰਦਾਸ ਕਰਦੇ ਕਿ ਵਿਸਾਖ ਦੇ ਮਹੀਨੇ ਮੀਂਹ ਨਹੀਂ ਪੈਣਾ ਚਾਹੀਦਾ ਪਰ ਕੁਦਰਤੀ ਆਉਂਦਾ ਹੀ ਹੈ ਬਾਰਿਸ਼ ਵੀ ਆਉਂਦੀ ਹਨੇਰੀ ਵੀ ਆਉਂਦੀ ਨੈਕਸਟ ਇੰਨਾ ਕੁ ਫਰਕ ਹੈ ਕਿ ਮੇਰੇ ਪਿੱਛੇ ਤੁਰੇ ਆਉਂਦੇ ਮੇਰੇ ਪਿੱਛੇ ਲੱਗ ਜੇਠ ਤੇ ਹਾੜ ਨਹੀਂ ਸੋ ਬੇਟੇ ਵਿਸਾਖ ਤੋਂ ਬਾਅਦ ਕਿਹੜਾ ਮਹੀਨਾ ਆਉਂਦਾ ਜੇਠ ਤੇ ਹਾੜ ਦਾ ਨੋਟ ਕਰੋ ਵਿਸਾਖ ਤੋਂ ਮਹੀਨੇ ਤੋਂ ਬਾਅਦ ਕਿਹੜਾ ਮਹੀਨਾ ਆਉਂਦਾ ਜੇਠ ਤੇ ਹਾੜ ਕਹਿੰਦਾ ਇੰਨਾ ਫਰਕ ਹੈਗਾ ਕਿ ਪਿਛਲਾ ਕਿ ਜੇਠ ਤੇ ਹਾੜ ਨਹੀਂ ਜੇਠ ਤੇ ਹਾੜ ਕਿਉਂ ਜੇ ਮਹੀਨੇ ਹਨ ਦੱਸੋ ਜੇਠ ਤੇ ਹਾੜ ਕਿਉਂ ਜੇ ਮਹੀਨੇ ਨੇ ਤੇਜ਼ ਧੁੱਪਾਂ ਵਾਲੇ ਮਹੀਨੇ ਹਨ ਗਰਮੀ ਦੇ ਮਹੀਨੇ ਕਿਹੜੇ ਨੇ ਜੇਠ ਤੇ ਹਾੜ ਦੇ ਮਹੀਨੇ ਹਾੜ ਦੇ ਮਹੀਨੇ ਤੋਂ ਬਾਅਦ ਕਿਹੜਾ ਮਹੀਨਾ ਆਉਂਦਾ ਹੈ ਸੌਣ ਦਾ ਤੇ ਜੇਠ ਹਾੜ ਤੋਂ ਪਹਿਲਾਂ ਕਿਹੜਾ ਮਹੀਨਾ ਹੈ ਵਿਸਾਖ ਦਾ ਨੋਟ ਕਰ ਲਓ ਕੁਐਸਚਨ ਇਨ ਬਿਟਵੀਨ ਕਿਹੜੇ ਨੇ ਜੇਠ ਤੇ ਹਾੜ ਤੋਂ ਪਹਿਲਾਂ ਕਿਹੜਾ ਮਹੀਨਾ ਵਿਸਾਖ ਹਾੜ ਤੋਂ ਬਾਅਦ ਕਿਹੜਾ ਮਹੀਨਾ ਸੌਣ ਨੈਕਸਟ ਪਿੱਛੇ ਪਿੱਛੇ ਤੁਰੇ ਆਉਂਦੇ ਉਸੇ ਦੋਸਤ ਭਾਦੋ ਤੇ ਅੱਸੂ ਵਰਗੇ ਹਨ ਸੌਣ ਦੇ ਪਿੱਛੇ ਕਿਹੜੇ ਮਹੀਨੇ ਨੇ ਭਾਦੋ ਤੇ ਅੱਸੂ ਦੇਖੋ ਸਾਰੇ ਦੇਸੀ ਮਹੀਨਿਆਂ ਦਾ ਜ਼ਿਕਰ ਕਰ ਦਿੱਤਾ ਲਿਸਨ ਸਾਰੇ ਦੇਸੀ ਮਹੀਨਿਆਂ ਦਾ ਜ਼ਿਕਰ ਆ ਗਿਆ ਚੇਤ ਤੋਂ ਸ਼ੁਰੂ ਹੁੰਦੇ ਆ ਮਹੀਨੇ ਮਾਰਚ ਤੋਂ ਚੇਤ ਤੋਂ ਬਾਅਦ ਕਿਹੜਾ ਆਉਂਦਾ ਵਿਸਾਖ ਵਿਸਾਖ ਤੋਂ ਬਾਅਦ ਜੇਠ ਹਾੜ ਤੋਂ ਬਾਅਦ ਸੌਣ ਸੌਣ ਤੋਂ ਬਾਅਦ ਭਾਦੋ ਤੋਂ ਬਾਅਦ ਅੱਸੂ ਤੋਂ ਬਾਅਦ ਕੱਤਕ ਇਹ ਕਿਹੜਾ ਮਹੀਨਾ ਚੱਲ ਰਿਹਾ ਕੱਤਕ ਦਾ ਠੀਕ ਹੈ ਕਲੀਅਰ ਹੈ ਬੇਟੇ ਨੈਕਸਟ ਕੀ
ਖੋਰੂ ਪਾਓ ਤਾਂ ਸੌਣ ਦੀ ਕਦਰ ਪੈਂਦੀ ਹੈ। ਸੌਣ ਦੇ ਮਹੀਨੇ ਬੱਚੇ ਕੀ ਪਾਉਂਦੇ ਆ? ਖੋਰੂ ਪਾਉਂਦੇ ਆ। ਖੋਰੂ ਪਾਉਣਾ ਰੋਲਾ ਪਾਉਣਾ। ਗੱਲਾਂ ਕਰਦਿਆਂ ਸੁਣਦਿਆਂ ਅਗਲਾ ਪੈਰਾ ਬੇਟੇ, ਗੱਲਾਂ ਕਰਦਿਆਂ ਸੁਣਦਿਆਂ ਉਪਮਾ ਅਲੰਕਾਰ। ਉਪਮਾ ਅਲੰਕਾਰ ਬੇਬੇ ਦੇ ਮੂੰਹ ਸਹਿ ਸੁਭਾਅ ਉਤਰਦੇ। ਉਪਮਾ ਅਲੰਕਾਰ ਅੰਡਰਲਾਈਨ ਕਰੋ। ਗੱਲਾਂ ਕਰਦਿਆਂ ਸੁਣਦਿਆਂ ਬੇਬੇ ਕਿਹੜੇ ਅਲੰਕਾਰ ਦੀ ਵਰਤੋਂ ਕਰਦੀ ਹੈ? ਉਪਮਾ ਅਲੰਕਾਰ। ਕੋਈ ਬੱਚਾ ਦੱਸ ਸਕਦਾ ਅਲੰਕਾਰ ਹੁੰਦੇ ਕੀ ਹੈ? ਅਲੰਕਾਰ ਕੀ ਹੁੰਦੇ ਆ? ਤੁਸੀਂ ਹਿੰਦੀ ਚ ਪੜ੍ਹੇ ਹੋਏ ਅਲੰਕਾਰ, ਉਪਮਾ ਅਲੰਕਾਰ, ਅਨੁਪ੍ਰਾਸ ਅਲੰਕਾਰ, ਦ੍ਰਿਸ਼ਟਾਂਤ ਅਲੰਕਾਰ। ਯੈਸ, ਪੋਇਟਰੀ ਨੂੰ, ਪੋਇਟਰੀ ਨੂੰ ਸੁੰਦਰ ਬਣਾਉਣ ਲਈ ਕੀ ਕਹਿੰਦੇ ਨੇ? ਕਵਿਤਾ ਦਾ ਗਹਿਣਾ ਹੁੰਦੇ ਨੇ ਪੰਜਾਬੀ ਲੈਂਗੁਏਜ ਨੂੰ ਕਹਿੰਦੇ ਨੇ ਕਿ ਜਿਹੜੇ ਅਲੰਕਾਰ ਨੇ ਕਵਿਤਾ ਦਾ ਗਹਿਣਾ ਹੁੰਦੇ ਨੇ, ਕਵਿਤਾ ਨੂੰ ਸ਼ਿੰਗਾਰਦੇ ਹਨ, ਸ਼ਿੰਗਾਰਦੇ ਨੇ। ਦ੍ਰਿਸ਼ਟਾਂਤ ਅਲੰਕਾਰ ਕੀ ਹੁੰਦਾ? ਜਿਹੜਾ ਉਦਾਹਰਣ ਦਿੱਤੀ ਜਾਏ। ਉਪਮਾ ਅਲੰਕਾਰ ਕੰਪੈਰੀਜ਼ਨ, ਠੀਕ ਹੈ, ਕੰਪੈਰੀਜ਼ਨ। ਨੈਕਸਟ, ਇੱਕ ਵਾਰ ਮੈਂ ਤੇ ਬੇਬੇ ਦੋਵੇਂ ਬੱਸ ਵਿੱਚ ਬੈਠੇ ਕਿਧਰੇ ਜਾ ਰਹੇ ਸਾਂ ਤਾਂ ਦੋਵਾਂ ਨੇ ਅੱਡੋ ਅੱਡ ਸੀਟ ਮਿਲੀ। ਜਦੋਂ ਬੇਬੇ ਤੇ ਲੇਖਕ ਬੱਸ ਵਿੱਚ ਸਫ਼ਰ ਕਰ ਰਹੇ ਸਨ ਤਾਂ ਉਹਨਾਂ ਨੂੰ ਕਿਹੜੀ ਸੀਟ ਮਿਲੀ? ਅੱਡੋ ਅੱਡ। ਵਨ ਮਾ ਕੁਸ਼ਚਨ ਨੋਟ ਕਰੋ, ਬੇਬੇ ਤੇ ਲੇਖਕ ਨੂੰ ਕਿਹੜੇ ਸਫ਼ਰ ਦੌਰਾਨ ਅੱਡੋ ਅੱਡ ਸੀਟ ਮਿਲੀ? ਬੱਸ ਦੇ ਸਫ਼ਰ ਦੌਰਾਨ। ਥੋੜੀ ਦੇਰ ਬਾਅਦ ਬੇਬੇ ਆਪਣੀ ਸੀਟ ਤੋਂ ਉੱਠ ਕੇ ਮੇਰੀ ਸੀਟ ਉੱਪਰ ਹੀ ਤੰਗ ਜਿਹੀ ਹੋ ਕੇ ਬੈਠ ਗਈ। ਇਹਦਾ ਮਤਲਬ ਲੇਖਕ ਤੋਂ ਬਿਨਾਂ ਰਹਿ ਨਹੀਂ ਸਕਦੀ। ਜਦੋਂ ਬੱਸ 'ਚ ਕਿੱਧਰੇ ਜਾ ਰਹੇ ਹੈ ਦੋਨਾਂ ਨੂੰ ਕਿਹੜੀ ਸੀਟ ਮਿਲੀ ਬੇਟੇ? ਅੱਡੋ ਅੱਡ, ਅੱਡੋ ਅੱਡ ਵੱਖ ਵੱਖ। ਮੈਂ ਉੱਥੋਂ ਉੱਠ ਕੇ ਆਉਣ ਦਾ ਕਾਰਨ ਪੁੱਛਿਆ ਤਾਂ ਬੋਲੀ, ਲੇਖਕ ਨੇ ਪੁੱਛਿਆ ਕਿ ਬੇਬੇ ਤੂੰ ਉੱਥੋਂ ਕਿਉਂ ਆ ਗਈ? ਕਿ ਮੈਂ ਠੀਕ ਤਾਂ ਹਾਂ। ਆਪਾਂ ਦੇਖਦੇ ਨਾ ਕਿ ਜਦੋਂ ਬੱਸ 'ਚ ਰਸ਼ ਹੋਏ ਆਪਾਂ ਕੀ ਕਹਿੰਦੇ ਹਾਂ ਆਪਣੇ, ਕਿ ਬੇਬੇ ਜਿੱਥੇ ਸੀਟ ਮਿਲਦੀ ਬੈਠ ਜਾ, ਰਸ਼ ਬਹੁਤ ਹੈ। ਆਪਾਂ ਆਪਣੇ ਮਦਰ ਨੂੰ ਵੀ ਕਹਿ ਦਿੰਦੇ ਹਾਂ ਨਾ ਕਿ ਮੰਮਾ ਤੁਸੀਂ ਉੱਥੇ ਬੈਠ ਜਾਓ, ਮੈਂ ਇੱਥੇ ਬੈਠ ਜਾਂਦਾ, ਸੀਟ ਮਿਲਣੀ ਚਾਹੀਦੀ ਹੈ। ਪਰ ਮਾਵਾਂ ਨੂੰ ਬੱਚਿਆਂ ਦੀ ਚਿੰਤਾ ਬਣੀ ਰਹਿੰਦੀ ਹੈ। ਬੇਬੇ ਉੱਠ ਕੇ ਕਿਹਦੀ ਸੀਟ ਵੱਲ ਆ ਗਈ? ਲੇਖਕ ਦੀ ਸੀਟ ਵੱਲ। ਕੀ ਆ ਕੇ ਜਦੋਂ ਪੁੱਛਦੀ ਹੈ, ਜਦੋਂ ਉਹਦੇ ਕੋਲ ਆ ਕੇ ਬੈਠ ਜਾਂਦੀ ਤਾਂ ਕਾਰਨ ਕੀ ਪੁੱਛਿਆ ਗਿਆ ਕਿ ਉੱਥੇ ਤੂੰ ਕਿਉਂ ਆ ਗਈ? ਉਹ ਸੀਟ ਛੱਡ ਕੇ ਉਹ ਸੀਟ ਤੇ ਜਿਹੜਾ ਬੰਦਾ ਮੇਰੇ ਨਾਲ ਬੈਠਾ ਸੀ ਨਾ, ਤਾਕੀ ਵਾਲੇ ਪਾਸੇ, ਤਾਕੀ ਮੀਨਸ ਬਾਰੀ ਵਾਲੇ ਪਾਸੇ, ਵਿੰਡੋ ਵਾਲੀ ਸਾਈਡ, ਉਸਦਾ ਮੂੰਹ ਦੇਖ, ਕਹਿੰਦਾ ਉਹਦਾ ਮੂੰਹ ਦੇਖ ਮੈਨੂੰ ਦੇਖਿਆ ਨੀ ਗਿਆ। ਭੁਜੀਆ ਖਾਣ ਵੇਲੇ ਮੂੰਹ ਖੋਲਦਾ ਹੈ ਤਾਂ ਲੱਗਦਾ ਜਿਵੇਂ ਟੈਚੀ ਕੇਸ ਖੁੱਲ ਗਿਆ ਹੋਵੇ, ਕਹਿੰਦਾ ਏਦਾਂ ਮੂੰਹ ਖੋਲ ਲੈਂਦਾ ਜਦੋਂ ਭੁਜੀਆ ਖਾਂਦਾ ਨਾ। ਲਿਸਨ, ਇਹਦਾ ਕੀ ਭਾਵ ਹੈ ਕਿ ਬੱਸ ਵਿੱਚ ਸਫ਼ਰ ਦੇ ਦੌਰਾਨ ਕੋਈ ਨਾ ਕੋਈ ਨਮਕੀਨ ਲੈ ਕੇ ਖਾ ਲਿਆ? ਕਹਿੰਦਾ ਜਿਹੜਾ ਬੰਦਾ ਮੇਰੇ ਨਾਲ ਬੈਠਾ ਸੀ ਨਾ, ਬੇਬੇ ਕਹਿੰਦੀ ਮੈਂ ਕਿਉਂ ਉੱਠ ਕੇ ਆਈ ਹਾਂ, ਉਹ ਮੂੰਹ ਖੋਲਦਾ ਤਾਂ ਕਿਵੇਂ ਟੈਚੀ ਕੇਸ ਵਾਂਗ। ਇਹਨੂੰ ਕੀ ਕਹਿਤਾ? ਉਪਮਾ ਅਲੰਕਾਰ। ਇਹਨੂੰ ਕੀ ਕਹਿੰਦੇ ਆ? ਉਪਮਾ ਅਲੰਕਾਰ। ਭੁਜੀਆ ਖਾਣ ਵਾਲਾ ਕਿੱਦਾਂ ਮੂੰਹ ਖੋਲਦਾ ਸੀ? ਟੈਚੀ ਕੇਸ। ਵਨ ਮਾ ਕੁਸ਼ਚਨ ਨੋਟ ਕਰੋ, ਭੁਜੀਆ ਖਾਣ ਵਾਲਾ ਬੰਦਾ ਜਦੋਂ ਮੂੰਹ ਖੋਲਦਾ ਤਾਂ ਕਿਵੇਂ ਲੱਗਦਾ? ਜਿਵੇਂ ਟੈਚੀ ਕੇਸ ਖੁੱਲ ਗਿਆ ਹੋਵੇ। ਟੈਚੀ ਕੇਸ ਸਮਝਦੇ ਹੋ? ਬੈਗ, ਭੁਜੀਆ ਖਾਈ ਜਾਂਦਾ ਤੇ ਨਾਲ ਮੇਰੇ ਵੱਲ ਮੂੰਹ ਕਰਕੇ ਗੱਲਾਂ ਵੀ ਕਰੀ ਜਾਂਦਾ। ਭੁਜੀਆ ਉਸਦੇ ਮੂੰਹ ਵਿੱਚੋਂ ਇਉਂ ਕਿਰਦਾ ਜਿਵੇਂ ਚੋਲਾਂ ਦੇ ਸ਼ੈਲਰ ਦੀ ਪਾਈ ਵਿੱਚੋਂ ਫੱਟ ਕਿਰਦੀ ਹੋਵੇ। ਇੱਕ ਪਾਸੇ ਚੋਲ ਅਲੱਗ ਹੋ ਜਾਂਦੇ ਸ਼ੈਲਰ ਚੰਦਰ, ਇੱਕ ਪਾਸੇ ਜਿਹੜਾ ਉਹਦਾ ਵੇਸਟੇਜ ਨਾ ਉਹ ਅਲੱਗ ਹੋ ਜਾਂਦੀ ਆ, ਉਹਨੂੰ ਫੱਟ ਕਹਿੰਦੇ, ਠੀਕ ਹੈ, ਵੇਸਟੇਜ। ਕਹਿੰਦਾ ਉਹਦਾ ਭੁਜੀਆ ਨਾ ਕਿਰੀ ਜਾਂਦਾ ਮੂੰਹ ਵਿੱਚ, ਉਹਨੂੰ ਪਤਾ ਹੀ ਨੀ ਚੱਲਦਾ ਇੰਨਾ ਮੂੰਹ ਖੋਲਿਆ ਹੋਇਆ ਉਹਨੇ। ਕਿਵੇਂ ਮੂੰਹ ਖੋਲਿਆ? ਟੈਚੀ ਕੇਸ ਦੀ ਤਰ੍ਹਾਂ। ਕਿਸ ਬੰਦੇ ਨੇ ਜਿਹੜਾ ਬੇਬੇ ਦੀ ਸੀਟ ਨਾਲ ਬੈਠਾ ਸੀ ਉਹ ਕੀ ਖਾ ਰਿਹਾ ਸੀ? ਭੁਜੀਆ ਖਾ ਰਿਹਾ ਸੀ। ਬੋਲੋ ਮਾਈ ਪੁਆਇੰਟ। ਉੱਥੇ ਨਹੀਂ ਬੈਠਿਆ ਜਾਂਦਾ ਮੇਰੇ ਤੋਂ, ਇਹ ਤਾਂ ਅੰਬ ਵੀ ਬੇਰ ਵਾਂਗ ਮੂੰਹ ਵਿੱਚ ਪਾਉਂਦਾ ਹੋਵੇਗਾ। ਕਹਿੰਦਾ ਅੰਬ ਵੀ ਕਿਵੇਂ ਪਾਉਂਦਾ? ਬੇਰ ਵਾਂਗ ਮੂੰਹ ਚ ਪਾਉਂਦਾ ਹੋਣਾ। ਸਾਬਤ ਗੁਠਲੀ ਸਣੇ, ਜਿਹੜੀ ਅੰਬ ਦੀ ਗੁਠਲੀ ਹੁੰਦੀ ਹੈ। ਮੈਥੋਂ ਮਾਸਾ ਰੋਕਿਆ ਨਾ ਗਿਆ। ਬੇਬੇ ਜਿਵੇਂ ਭਾਸ਼ਣ ਦੀ ਟਕਸਾਲ ਸੀ। ਟਕਸਾਲ ਕੀ ਹੁੰਦਾ?
ਜਿੱਥੇ ਸਿੱਕੇ ਘੜੇ ਜਾਂਦੇ ਸੀ ਸਿਰ ਭੰਡਾਰ ਸੀ। ਲਾਸਟ ਪੇਜ, ਲਾਸਟ ਪੇਜ ਬੇਟੇ। ਕੋਈ ਵੱਡਾ ਜੋਖਮ ਭਰਿਆ ਕੰਮ ਛੇੜਨ ਵੇਲੇ, ਜੋਖਮ ਇਸ ਮੁਸੀਬਤ, ਜੋਖਮ ਦਾ ਭਾਵ ਹੈ ਮੁਸੀਬਤ। ਕੋਈ ਵੱਡਾ ਜੋਖਮ ਭਰਿਆ ਕੰਮ ਛੇੜਨ ਵੇਲੇ ਜਦੋਂ ਅਸੀਂ ਬੇਬੇ ਨਾਲ ਖਤਰਿਆਂ ਬਾਰੇ ਗੱਲ ਕਰਦੇ ਤਾਂ ਉਹ ਆਖਦੀ, ਮੱਖੀਆਂ ਦੇ ਡੰਗ ਤੋਂ ਡਰਦਿਆਂ ਆਦਮੀ ਨੇ ਮਖਿਆਲ ਖਾਣਾ ਨਹੀਂ ਛੱਡਿਆ। ਕਹਿੰਦਾ ਇਨਸਾਨ ਨੂੰ ਡਰਨਾ ਨਹੀਂ ਚਾਹੀਦਾ। ਦੁਲੱਤੇ ਮਾਰਦੀਆਂ ਗਾਵਾਂ ਦਾ ਦੁੱਧ ਚੋਣੋ ਕੀ ਅਸੀਂ ਹਟ ਜਾਂਦੇ ਹਾਂ? ਦੁਲੱਤੇ ਮਾਰਦੀਆਂ ਗਾਵਾਂ, ਇਹਦਾ ਕੀ ਭਾਵ ਹੈ ਕਿ ਜਦੋਂ ਕੋਈ ਦੁੱਧ ਚੋਣ ਲੱਗੇ ਤੇ ਦੁਲੱਤੇ ਮਾਰਦੀਆਂ ਕਿ ਅਸੀਂ ਦੁੱਧ ਚੋਣੋ ਹਟ ਜਾਂਦੇ ਹਾਂ? ਕਹਿੰਦੇ ਜੋਖਮ ਤੋਂ ਨਹੀਂ ਡਰਨਾ ਚਾਹੀਦਾ, ਘਬਰਾਉਣਾ ਚਾਹੀਦਾ। ਬਾਕੀ ਕੱਲ੍ਹ ਦੀ ਕਲਾਸ ਕਰਾਂਗੇ।